अगर आपने हमारा चैनल अब तक सब्सक्राइब नहीं किया है तो आज ही राइट साइड का सब्सक्राइबर बटन दबाएं और हमारा लेटेस्ट अपडेट प्राप्त करें। पंजाब सरकार किसानों को रासायनिक खादें छोड़कर ऑर्गेनिक खेती की ओर प्रेरित कर रही है, मगर जब भी किसान इसकी तरफ कदम बढ़ाते हैं उन्हें मुश्किलों का सामना करना पड़ता है। इस बार किसानों को जंतर का भी सब्सिडी पर उपलब्ध नहीं हो पा रहा, जिसके कारण किसानों को दुकानों से महंगे भाव पर बीज खरीदने को मजबूर होना पड़ रहा है। मालवा पट्टी के किसानों ने सरकार से मांग की है कि उन्हें सब्सिडी वाला जंतर का बीज मुहैया करवाया जाए ताकि प्राइवेट दुकानदारों से उनकी लूट ना हो सके। जानकारी के अनुसार पंजाब के मालवा पट्टी के किसान धान और नरमे की फसल में जंतर की बिजाई कर जमीन के पोषक तत्व बढ़ाते हैं, इसलिए जंतर के बीज को सरकार सब्सिडी मुहैया करवाती है। यह बीज प्रति एकड़ 20 किलो खपत होता है, जो बाजार में अब 60 से 70 रुपये किलो बिक रहा है, जबकि इसकी सरकारी कीमत बहुत कम है। सरकार भी किसानों को रासायनिक खादें छोड़कर ऑर्गेनिक खेती करने की सलाह दे रही है, लेकिन किसानों को हरित क्रांति लाने वाला जंतर का बीज मुहैया नहीं करवाया जा रहा। जंतर का बीज हर वर्ष किसानों को सब्सिडी पर सरकार द्वारा मुहैया करवाया जा रहा है, मगर इस बार यह बीज अभी तक किसानों तक नहीं पहुंचा, जिसके कारण प्राइवेट दुकानदार इस बीज को महंगे दामों पर बेचकर किसानों को लूट रहे हैं। भारतीय किसान यूनियन एकता ने कुछ समय पहले सरकार को चेताया था कि जंतर का बीज नहीं मिलने के कारण दुकानदार किसानों की लूट करेंगे। किसानों का कहना है कि उन्होंने सरकार को पहले ही चेता दिया था कि जंतर का बीज नहीं मिलने के कारण दुकानदार उनकी लूट करेंगे, लेकिन सरकार ने उनकी चेतावनी पर कोई ध्यान नहीं दिया। इस कारण उन्हें बार बार खेतीबाड़ी दफ्तरों के चक्कर काटने पड़ रहे हैं। भारतीय किसान यूनियन एकता के नेता राम सिंह ने सरकार को चेतावनी देते हुए कहा कि यदि उन्हें जंतर का बीज सरकारी सब्सिडी पर नहीं मिला तो किसान सड़कों पर उतरकर आंदोलन करने को मजबूर हो जाएंगे। दूसरी ओर खेतीबाड़ी विभाग ने कहा कि जंतर का बीज जितना सरकार की ओर से भेजा गया था वह किसानों को सप्लाई किया जा चुका है, इससे ज़्यादा सप्लाई करना मुमकिन नहीं है। जिला खेतीबाड़ी अफसर परमजीत विर्क ने बताया कि जंतर का बीज का रेट सरकारी और प्राइवेट में मात्र 10 रुपए का अंतर है। जंतर का प्रबंध करो, लारे लप्पे लाने बंद करो। खेतीबाड़ी विभाग के अधिकारी जो आपके छिमाही खेतीबाड़ी मेले लाते हैं उत्थे किसानों सद के उत्थे बारी बारी जिहड़े लैक्चर झाड़ते हैं, इन्हां दे अधिकारी कहिंदे है कि तुसीं मिट्टी की उपजाऊ शक्ति वधाउण दे वास्ते, खेतों की उपजाऊ शक्ति वधाउण वास्ते तुसीं हरियां खादा बीजो। हरियां खादा खास करके ये जंतर जिहनूं आपां ढांचा कह दिंदे आ, ਇਹ ਤਾਂ ਜ਼ੋਰ ਦਿੰਦੇ ਕਿ ਤੁਸੀਂ ਬੀਜੋ, ਪਾਣੀ ਲਾਓ ਲਗਾਤਾਰ, ਫਿਰ ਇਹਨੂੰ ਵਿੱਚ ਵਾਹੋ ਤਾਂ ਜ਼ਮੀਨ ਦੀ ਤਾਕਤ ਆ ਜਿਹੜੀ ਵੱਧ ਜਾਣੀ। ਸਟੇਜਾਂ ਤੋਂ ਕਹਿਣਾ, ਲੈਕਚਰ ਦੇਣੇ, ਭਾਸ਼ਣ ਕਰਨੇ, ਇਹ ਤਾਂ ਇਹਨਾਂ ਦਾ ਕੰਮ ਹੈ, ਪਰ ਅਮਲੀ ਰੂਪ ਦੇ ਵਿੱਚ ਉਹ ਖੇਤਾਂ ਦੇ ਵਿੱਚ ਬੀਜੀ ਜਾਣ ਵਾਲੀ ਚੀਜ਼ ਦਾ ਜਿਹੜਾ ਬੀ ਮੁਹੱਈਆ ਕਰਾਉਣਾ, ਜਿਹੜਾ ਸਬਸਿਡੀ ਤੇ ਸਰਕਾਰ ਦਿੰਦੀ ਹੈ, ਉਹਦੇ ਕਰ ਨਹੀਂ ਰਹੇ। ਮਾਨਸਾ ਦਾ ਜਿਹੜੇ ਖੇਤੀਬਾੜੀ ਦਫ਼ਤਰ ਹੈ, ਇਹਨਾਂ ਨੇ ਪੰਜਾਬ ਸਰਕਾਰ ਨੂੰ ਇਤਕੀ ਲਿਖ ਹੀ ਦਿੱਤਾ ਕਿ ਸਬਸਿਡੀ ਵਾਲਾ ਬੀ ਸਾਥੋਂ ਵੰਡੇ ਨਹੀਂ ਜਾਣਾ, ਨਾ ਭੇਜੋ, ਜਿਹਦਾ ਕਰਕੇ ਹੁਣ ਜਿਹੜਾ ਉਹ 45 ਰੁਪਈਏ ਸਬਸਿਡੀ 'ਤੇ ਮਿਲਣਾ ਸੀਗਾ ਉਹ ਆਇਆ ਨਹੀਂ, ਇਹਨਾਂ ਨੇ ਭੇਜਿਆ ਨਹੀਂ। ਜਿਹੜੇ ਪ੍ਰਾਈਵੇਟ ਵਪਾਰੀ ਹੈ, ਦੁਕਾਨਾਂ ਵਾਲੇ ਹੈ, ਉਹ ਮਨ ਮਰਜ਼ੀ ਦਾ ਰੇਟ 70-75 ਰੁਪਈਏ ਕਿਲੋ ਦਾ ਜਿਹੜਾ ਲਾ ਰਹੇ ਨੇ, ਜਿਸ ਕਰਕੇ ਮਹਿੰਗਾ ਹੋਣ ਕਰਕੇ ਕਿਸਾਨ ਇਹਨੂੰ ਬੀਜਣ ਤੋਂ ਫਿਰ ਪਾਸਾ ਹੀ ਵੱਟ ਰਹੇ ਨੇ। ਇਸ ਲਈ ਇਹ ਖੇਤੀਬਾੜੀ ਵਿਭਾਗ ਮਾਨਸਾ ਦੀ ਬਹੁਤ ਹੀ ਨਲਾਇਕੀ ਹੈ। ਜਿਹੜੇ ਕਿਸਾਨਾਂ ਨੂੰ ਸਮੇਂ ਸਿਰ ਸਰਕਾਰ ਵੱਲੋਂ ਕੋਈ ਨਿਗੂਣੀ ਸਬਸਿਡੀ ਵਾਲੀ ਚੀਜ਼ ਅਪਲਾਈ ਦੇ ਹੀ ਨਹੀਂ ਸਕਦੇ, ਇਦੋਂ ਮਾੜੀ ਕੀ ਹੋ ਸਕਦੀ ਹੈ। ਇਹੋ ਜਿਹੇ ਅਧਿਕਾਰੀਆਂ ਨੇ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਇੱਥੋਂ ਬਦਲ ਦੇਣਾ ਚਾਹੀਦਾ, ਔਰ ਹੁਣ ਵੀ ਜੇ ਹੋ ਸਕੇ ਜਲਦੀ ਹੋ ਸਕੇ ਦੇਣਾ ਚਾਹੀਦਾ ਵੀ, ਔਰ ਗਾਹਾਂ ਚਾਹ ਨੂੰ ਇਸ ਤਰ੍ਹਾਂ ਦੀ ਜਿਹੜੀ ਘਾਟ ਰਹਿ ਗਈ ਉਹਨੂੰ ਦੂਰ ਕਰਨਾ ਚਾਹੀਦਾ, ਜੋ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸਾਡੇ ਵੱਲੋਂ ਕੋਈ ਕਦਮ ਚੱਕੇ ਜਾਵੇ? ਅਸੀਂ ਇਸ ਮਸਲੇ ਨੂੰ ਲੈ ਕੇ ਅੱਜ ਤੋਂ 15 ਕੁ ਦਿਨ ਪਹਿਲਾਂ ਐਗਰੀਕਲਚਰ ਦਫ਼ਤਰ ਮਾਨਸਾ ਦੇ ਅੱਗੇ ਧਰਨਾ ਲਾਇਆ ਸੀ, ਕਰੋਜਾ ਧਰਨਾ ਲਾ ਕੇ ਸਰਕਾਰ ਦੇ ਧਿਆਨ 'ਚ ਲਿਆਂਦਾ ਸੀ। ਉਹ 15-20 ਦਿਨ ਲੰਘ ਜਾਣ ਦੇ ਬਾਵਜੂਦ ਵੀ ਕਿਸੇ ਦਾ ਕੋਈ ਬਿਆਨ ਤੱਕ ਨਹੀਂ ਆਇਆ ਵੀ ਅਸੀਂ ਕੀ ਕਰ ਰਹੇ ਹਾਂ, ਕੀ ਕਰਾਂਗੇ, ਕਿ ਨਾ ਕਰਾਂਗੇ, ਕੁਛ ਨਹੀਂ ਹੈ। ਔਰ ਜਦੋਂ ਵੀ ਕਿਤੇ ਕੋਈ ਆਉਂਦੀ ਹੈ ਤਾਂ ਕਿਸਾਨਾਂ ਨੂੰ ਜਿੱਥੇ ਆਪਦੇ ਖੇਤਾਂ ਦੇ ਵਿੱਚ ਕੰਮ ਕਰਨਾ ਪੈਂਦਾ, ਦਿਨ ਰਾਤ ਮਰਨਾ ਪੈਂਦਾ, ਉੱਥੇ ਜੇ ਕੋਈ ਸਰਕਾਰ ਤੋਂ ਚੀਜ਼ ਲੈਣੀ ਹੈ ਤਾਂ ਵੀ, ਜੇ ਆਪਦੀ ਕੋਈ ਚੀਜ਼ ਵੇਚਣੀ ਹੈ ਤਾਂ ਵੀ, ਸੜਕਾਂ ਰੋਕ ਕੇ ਬਿਨਾਂ ਇੱਥੇ ਕੋਈ ਪੁੱਛਦੀ ਹੈ ਨਹੀਂ। ਭਾਈ ਅਸੀਂ ਆਹ ਜੰਤਰ ਬੀਜਿਆ 10 ਕਿੱਲੇ, ਕਈ ਸਾਲ ਹੋ ਗਏ ਸਾਨੂੰ ਬੀਜਦਿਆਂ ਨੂੰ, ਖੇਤੀਬਾੜੀ ਮਹਿਕਮਾ ਰਿਕਮੈਂਡ ਕਰਦਾ ਵੀ ਹਰੀਆਂ ਖਾਦਾਂ ਪਾਉਣ ਲਈ ਤੁਸੀਂ ਆਹ ਮੂੰਗੀ ਜਾਂ ਜੰਤਰ ਬੀਜੋ, ਪਰ ਖੇਤੀਬਾੜੀ ਮਹਿਕਮੇ ਨੇ ਸਾਨੂੰ ਸਬਸਿਡੀ 'ਤੇ ਬੀ ਮੁਹੱਈਆ ਨਹੀਂ ਕਰਾਇਆ, ਅਸੀਂ ਇਹ ਪ੍ਰਾਈਵੇਟ ਦੁਕਾਨਾਂ ਤੋਂ ਮਹਿੰਗੇ ਭਾਅ ਦਾ ਲੈ ਕੇ ਬੀਜਿਆ।
ਅਸੀਂ ਕਈ ਮਹਿਕਮੇ ਦੇ ਗੇੜੇ ਮਾਰੇ ਪਰ ਸਾਨੂੰ ਇਹ ਬੀਜ ਨਹੀਂ ਦਿੱਤਾ ਉਹਨਾਂ ਨੇ, ਕਹਿੰਦੇ ਬੀਜ ਪਿੱਛੋਂ ਹੀ ਨਹੀਂ ਆਇਆ ਹੈਗਾ। ਇਸ ਕਰਕੇ ਵੀ ਕਿਸਾਨਾਂ 'ਤੇ ਜ਼ਿਆਦਾ ਬੋਝ ਨਾ ਪਵੇ, ਇਹ ਬੀਜ ਸਬਸਿਡੀ 'ਤੇ ਮੁਹੱਈਆ ਕਰਾਇਆ ਜਾਵੇ। ਇੱਕ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜਾ ਸਾਡਾ ਯੰਤਰ ਹੈ ਇਹ ਅਸੀਂ ਪਹਿਲਾਂ ਅੱਜ ਤੋਂ 2-3 ਮਹੀਨੇ ਪਹਿਲਾਂ ਸਾਡੇ ਕੋਲ ਡਿਮਾਂਡ ਮੰਗੀ ਗਈ ਸੀ, ਪਰ ਜਦੋਂ ਸਾਨੂੰ ਅਸੀਂ ਸਾਡੇ ਆਪਣੇ ਹਾਇਰ ਅਥੋਰਟੀ ਨਾਲ ਗੱਲ ਕੀਤੀ ਤਾਂ ਰੇਟ ਇਹਦਾ ਉਹਨਾਂ ਸਾਨੂੰ 70 ਰੁਪਈਏ ਦੱਸਿਆ ਗਿਆ ਸੀ। ਉਹਦੇ ਵਿੱਚੋਂ 200 ਰੁਪਈਆ ਸਬਸਿਡੀ ਕੱਟ ਕੇ ਅਤੇ ਇਹ ਰੇਟ 50 ਰੁਪਈਏ ਕਿਲੋ ਪੈ ਰਿਹਾ ਸੀ, ਅਤੇ ਬਾਜ਼ਾਰ 'ਚ 54-55 ਰੁਪਈਆ ਔਲਰੇਡੀ ਮਿਲ ਰਿਹਾ। ਇਸ ਕਰਕੇ ਅਸੀਂ ਡਿਮਾਂਡ ਨਹੀਂ ਭੇਜੀ ਇਹਦੀ, ਔਰ ਇਹਦੀ ਜੇ ਅਸੀਂ ਕਹੀਏ ਵੀ ਕੁਆਂਟਿਟੀ ਕਿੰਨੀ ਹੋਣੀ ਸੀ, ਲਿਮਿਟਡ ਕੁਆਂਟਿਟੀ ਹੁੰਦੀ ਹੈ ਔਰ ਲਿਮਿਟਡ ਕੁਆਂਟਿਟੀ ਕਿਹੜੇ ਹਰੇਕ ਫਾਰਮ ਨੂੰ ਨਹੀਂ ਦਿੱਤਾ ਜਾ ਸਕਦਾ, ਇਸ ਕਰਕੇ ਅਸੀਂ ਜੰਤਰ ਦੀ ਡਿਮਾਂਡ ਨਹੀਂ ਮੰਗਾਈ।